ਗੁਰੂ ਪਿਆਰੀ ਸਾਹਿਬ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਦੀ ਹੈ ਤੋੜਨ ਸਤਿਗੁਰੂ। ਉਸ ਵਾਹਿਗੁਰੂ ਦਾ ਨਾਮ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਹਿਰਦੇ ਘਰ ਵਿੱਚ ਸੁੱਖਾਂ ਦਾ ਪ੍ਰਕਾਸ਼ ਕਰਨ ਵਾਲਾ ਹੈ। ਇਸ ਲਈ ਪੰਜਮ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਅੰਦਰ ਤਾਕੀਦ ਕਰ ਰਹੇ ਨੇ, ਸੰਦੇਸ਼ ਦੇ ਰਹੇ ਨੇ ਕਿ ਅੱਠੋਂ ਪਹਿਰ ਉਸ ਵਾਹਿਗੁਰੂ ਦਾ ਨਾਮ ਜਪੋ। ਉਸਦਾ ਨਾਮ ਜਪਣ ਦੇ ਨਾਲ ਅੰਤਰ ਆਤਮੇ ਸਕੂਨ ਅਤੇ ਠੰਡ ਰਹੀ ਹੈ। ਸਰੀਰਕ ਤਲ 'ਤੇ ਅਤੇ ਸਾਸਵੇ ਦੁੱਖ ਸੁੱਖ ਬਣੇ ਰਹਿੰਦੇ ਨੇ, ਪਰ ਸਾਸਵੇ ਜੋ ਅੰਤਰ ਆਤਮੇ ਇੱਕ ਸਕੂਨ ਬਣਿਆ ਰਹਿੰਦਾ ਹੈ ਉਸ ਵਾਹਿਗੁਰੂ ਦੇ ਨਾਮ ਐਵੇਂ ਨਹੀਂ। ਪੰਜਮ ਪਾਤਸ਼ਾਹ ਤਪੀਆਂ ਤਵੀਆਂ 'ਤੇ ਬੈਠ ਕੇ ਸ਼ੀਸ਼ 'ਤੇ ਸੜਦਾ ਬਲਦਾ ਰੇਤਾ ਪਵਾ ਕੇ ਉਬਲਤੀ ਦੇ ਕੇ ਜੋ ਬਾਲੇ ਖਾ ਕੇ ਵੀ ਉਸ ਵਾਹਿਗੁਰੂ ਦੇ ਨਾਮ ਸਦਕੇ ਸ਼ਾਂਤਮਈ ਢੰਗ ਨਾਲ ਬੈਠੇ ਸੀ। ਇਸ ਲਈ ਗੁਰੂ ਪਾਤਸ਼ਾਹ ਆਖਦੇ ਨੇ ਕਿ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਰਿਪੀਟ ਕੀਤਾ ਉਸਨੂੰ ਕਿ ਅੰਦਰ ਵਿਸ਼ਵਾਸ ਦ੍ਰਿੜ ਹੋ ਜਾਵੇ ਕਿ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਸਾਰੇ ਦੁੱਖਾਂ ਦਾ ਭੰਜਨ ਕਰਨ ਵਾਲਾ ਹੈ, ਨਾਸ਼ ਕਰਨ ਵਾਲਾ ਹੈ, ਅਤੇ ਹਿਰਦੇ ਘਰ ਵਿੱਚ ਸੁੱਖਾਂ ਦਾ ਪ੍ਰਕਾਸ਼ ਕਰਨ ਵਾਲਾ ਹੈ, ਆਨੰਦ ਦੀ ਅਨੁਭੂਤੀ ਕਰਾਉਣ ਵਾਲਾ ਹੈ। ਇਸ ਲਈ ਅੱਠੋਂ ਪਹਿਰ ਉਸ ਵਾਹਿਗੁਰੂ ਦਾ ਨਾਮ ਜਪਣ ਦੇ ਲਈ ਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ। ਅਰਦਾਸ ਦਰਸ਼ਨ ਰੂਪ ਅਭਿਆਸ ਪੁਸਤਕ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਲਿਖਤ, ਉਸਨੂੰ ਆਪਾਂ ਬਾਣੀ ਸੁਣ ਰਹੇ ਹਾਂ। ਅੱਜ ਆਪਾਂ 53ਵਾਂ ਅਧਿਆਇ ਸ਼ੁਰੂ ਕਰਨਾ ਹੈ, ਜੋ ਹੈ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਉਸ ਵਾਹਿਗੁਰੂ ਦੇ ਅੱਗੇ ਜੋਦੜੀ ਕੀਤੀ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਫਿਰ ਸਤਸੰਗ ਜੀਓ ਜਿਹੜੇ ਸਾਡੇ ਤੋਂ ਗੁਰੂ ਧਾਮ ਪਵਿੱਤਰ ਅਸਥਾਨ ਉਹ ਵਿਛੜ ਗਏ, ਉਹਨਾਂ ਦੇ ਲਈ ਵੀ ਯਾਚਨਾ ਕੀਤੀ ਜਾਂਦੀ ਹੈ, ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਦਰਸ਼ਨ ਦੀਦਾਰ ਜੋ ਨੇ ਸੇਵਾ ਸੰਭਾਲ ਦਾ ਜਾਂ ਜੋ ਸੇਵਾ ਹੈ ਸੰਭਾਲ ਕਰਨ ਲਈ ਉਹ ਵੀ ਸਾਨੂੰ ਨਸੀਬ ਹੋਵੇ। ਇਹ ਅਰਦਾਸ ਜੋ ਲਈ ਗੁਰੂ ਚਰਨਾਂ ਵਿੱਚ ਰੋਜ਼ ਕੀਤੀ ਜਾਂਦੀ ਹੈ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਰੋਜ਼ ਕੀਤੀ ਜਾਂਦੀ ਹੈ, ਅਤੇ ਵਾਹਿਗੁਰੂ ਮਿਹਰ ਕਰਕੇ ਸਾਡੀਆਂ ਇਹਨਾਂ ਆਸਾਂ ਨੂੰ ਵੀ ਪੁਜਾਵੇਗਾ। ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਪੰਜਾਬ ਜਿੰਦਾ ਗੁਰਾਂ ਦੇ ਨਾਮ 'ਤੇ, ਪੰਜਾਬ ਦੀ ਜੀਵਨ ਕਲਾ ਗੁਰੂ ਕੇਂਦਰਿਤ ਹੈ, ਪਰ ਜੋ ਪੰਜਾਬ ਗੁਰੂ ਦੇ ਨਾਮ 'ਤੇ ਜਿਉਂਦਾ ਵਸਦਾ ਸੀ ਉਹ 1947 ਈਸਵੀ 'ਚ ਵੰਡਿਆ ਗਿਆ। ਇਹ ਵੰਡ ਹੋਈ ਤਾਂ ਭਾਰਤ ਦੀ ਤੁਸੀਂ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਰੂਪ ਦੇ ਵਿੱਚ। ਪਰ ਸਤਸੰਗ ਜੀ, ਸਿੱਖਾਂ ਨੇ ਹਿੰਦੁਸਤਾਨ ਦੀ ਪ੍ਰੋੜਤਾ ਕੀਤੀ, ਪਰ ਇਸ ਦੀ ਐਵਜ ਵਿੱਚ ਉਸਨੂੰ ਬਹੁਤ ਕੁਛ ਦਰਦ ਝੇਲਣਾ ਪਿਆ, ਪੀੜਾ ਝੇਲਣੀ ਪਈ, ਵਿਛੋੜਾ ਝੇਲਣਾ ਪਿਆ, ਸ਼ਹਾਦਤਾਂ ਪ੍ਰਾਪਤ ਕਰਨੀਆਂ ਪਈਆਂ, ਅਤੇ ਉਹ ਸਿਲਸਿਲਾ ਥੰਮਿਆ ਨਹੀਂ ਹੈ, ਉਹ ਅਜੇ ਵੀ ਹੈ। ਅਤੇ ਸਤਸੰਗ ਜੀ, ਇਸ ਲਈ ਅਰਦਾਸ ਹੈ ਗੁਰੂ ਕੇ ਪਿਆਰੇ ਸਿੱਖਾਂ ਦੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਨਿੱਤ ਦੀ ਅਰਦਾਸ ਹੈ। ਕਹਿੰਦੇ ਨੇ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਅੱਡ ਅੱਡ ਹੋ ਗਏ, ਯਾਨੀ ਵੱਖਰੇ ਵੱਖਰੇ ਹੋ ਗਏ, ਸਿੱਖਾਂ ਹਿੰਦੂ ਭਾਰਤ ਦਾ ਸਾਥ ਦਿੱਤਾ ਅਤੇ ਮੁਸਲਮਾਨਾਂ ਦੇ ਇਲਾਕੇ ਵਿੱਚੋਂ ਕੱਢ ਦਿੱਤੇ ਗਏ। ਇੱਥੋਂ ਇਸ ਕੰਮ ਕੌਮ ਦੀ ਰਾਜ
ਬਦਕਿਸਮਤੀ ਦਾ ਮੁੱਢ ਬੱਜਾ ਗਿਆ। ਇੱਥੋਂ ਸ਼ੁਰੂਆਤ ਹੋਈ ਕਿਉਂਕਿ ਇਹ ਆਜ਼ਾਦ ਕਿਸਮ ਦੇ ਆਜ਼ਾਦ ਫਿਰ ਗਏ ਮਾਲਕ ਸਨ। ਪਰ ਸਾਧ ਜੋ ਇਸ ਵੰਡ ਨੇ ਬੜੀ ਦੁਖਦਾਇਕ ਘਟਨਾ ਜੋ ਹੈ ਇਹ ਸਾਬਤ ਹੋਈ, ਵਿਸ਼ੇਸ਼ ਤੌਰ 'ਤੇ ਸਿੱਖਾਂ ਦੇ ਲਈ। ਕਹਿੰਦੇ ਇਹਨਾਂ ਨੂੰ ਹਿੰਦੁਸਤਾਨ ਕਰਕੇ ਫਿਰ ਪਾਕਿਸਤਾਨ ਜਿਹੜਾ ਹੈ ਉਹ ਇਲਾਕਾ ਜੋ ਹੈ ਉਸ ਵਿੱਚ ਪੜ੍ਹ ਦਿੱਤੇ ਗਏ। ਇੱਥੇ ਇੱਥੋਂ ਇਸ ਕੌਮ ਦੀ ਰਾਜਸੀ ਬਦਕਿਸਮਤੀ ਦਾ ਮੁੱਢ ਵਜਿਆ। ਰਾਜਸੀ ਤੋਂ ਨੇ ਇਸ ਸਿੱਧੀ ਸਾਦੀ ਕੌਮ ਦੀ ਆਜ਼ਾਦਾਨਾ ਹਸਤੀ ਨੂੰ, ਜਿਹੜੀ ਆਜ਼ਾਦ ਹਸਤੀ ਸੀ ਉਸਨੂੰ ਸੰਕਟ ਵਿੱਚ ਪਾ ਦਿੱਤਾ। ਇਹ ਦਰਦ ਤਾਂ ਕਿਸੇ ਮਨਾਇਆ ਹੈ ਕਿਸੇ ਨਹੀਂ, ਪਰ ਜੋ ਦਰਦ ਸਮੁੱਚੀ ਕੌਮ ਦੇਸ਼ ਦੀ ਵੰਡ ਤੋਂ ਲਗਾਤਾਰ ਮਨਾਉਂਦੀ ਆ ਰਹੀ ਹੈ ਉਹ ਹੈ ਆਪਣੇ ਪਵਿੱਤਰ ਗੁਰਦੁਆਰਿਆਂ ਗੁਰੂ ਅਸਥਾਨਾਂ ਤੋਂ ਵਿਛੜਨ ਦਾ, ਹਿੰਦੁਸਤਾਨ ਨਾਲ ਆਪਣੀ ਕਿਸਮਤ ਜੋੜਨ ਦੇ ਪਰਿਣਾਮ ਸਰੂਪ ਸਿੱਖ ਅੱਧੇ ਪੰਜਾਬ ਵਿੱਚੋਂ ਬੇਦਖਲ ਹੋ ਗਏ। ਉਸ ਅੱਧੇ ਪੰਜਾਬ ਚੋਂ ਜੋ ਪਾਕਿਸਤਾਨ ਵਿੱਚ ਚਲਾ ਗਿਆ, ਪੰਜਾਬ ਦੇ ਜਿਸ ਭਾਗ ਉੱਤੇ ਕਦੇ ਖਾਲਸੇ ਦਾ ਰਾਜ ਸੀ ਉੱਥੋਂ ਹੀ ਖਾਲਸਾ ਦੇਸ਼ ਬੰਦ ਹੋ ਗਿਆ ਅਤੇ ਉਹਨਾਂ ਪਵਿੱਤਰ ਗੁਰੂ ਅਸਥਾਨਾਂ ਦੇ ਗੁਰਦੁਆਰਿਆਂ ਤੋਂ ਵਿਛੜ ਗਿਆ ਜੋ ਪੱਛਮੀ ਪੰਜਾਬ ਦੇ ਵਿੱਚ ਮੌਜੂਦ ਸਨ। ਨਨਕਾਣਾ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਆਮਦ ਹੋਈ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ, ਗੁਰੂ ਬਾਬੇ ਦੀ ਛੂਹ ਕਾਰਨ ਰਾਏ ਕੋਏ ਦੀ ਤਲਵੰਡੀ ਤੋਂ ਨਨਕਾਣਾ ਬਣਿਆ, ਜਿੱਥੋਂ ਦੀ ਵਸੋਂ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਕਿਰਾਏਦਾਰ ਮੰਨਦੀ ਹੈ। ਬਹੁਤ ਦੂਰ ਤੱਕ ਦਾ ਇਲਾਕਾ ਗੁਰੂ ਨਾਨਕ ਜੀ ਦੇ ਨਾਮ ਹੈ। ਅੱਜ ਵੀ ਜੇਕਰ ਇਹ ਸਾਰੀ ਖੋਜਬੀਨ ਕੀਤੀ ਜਾਵੇ ਤਾਂ ਸਾਸ ਵਜੋਂ ਪਤਾ ਨਹੀਂ ਕਿਤਨੀ ਕਿਤਨੀ ਦੂਰ ਦੂਰ ਤੱਕ ਜਿਹੜੀ ਉਹ ਜਗ੍ਹਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਕੀਤੀ ਗਈ ਹੈ। ਹੁਣ ਸਾਸ ਵਜੋਂ ਬੇਸ਼ੱਕ ਸਿੱਖ ਜਾ ਕੇ ਕੋਈ ਦਾਵਾ ਨਹੀਂ ਕਰਦੇ, ਪਰ ਅੱਜ ਵੀ ਉਹ ਬਹੀਆਂ ਬੋਲਦੀਆਂ ਨੇ, ਉਹ ਜਿਹੜੇ ਲਿਖੀ ਜਿੱਥੇ ਲਿਖਤ ਹੁੰਦੀ ਹੈ ਸਾਰੀ ਉਸ ਉਹ ਅੱਜ ਵੀ ਉਹ ਬੋਲਦਾ ਹੈ ਕਿ ਇਹ ਸਾਰੀ ਨਾਨਕ ਦੇ ਨਾਮ 'ਤੇ ਹੈ ਧਰਤੀ। ਤਾਂ ਇਉਂ ਸਮਝ ਲਓ ਉੱਥੇ ਦੇ ਵਸਨੀਕ ਉਹਨਾਂ ਨੂੰ ਕੋਈ ਕਿਰਾਇਆ ਭਰਨਾ ਨਹੀਂ ਪੈ ਰਿਹਾ, ਪਰ ਉਹ ਕਿਰਾਏਦਾਰ ਦੇ ਰੂਪ ਵਿੱਚ ਹੀ ਨੇ ਕਿਉਂਕਿ ਉਹ ਧਰਤੀ ਗੁਰੂ ਨਾਨਕ ਦੇ ਨਾਮ 'ਤੇ ਹੈ। ਗੁਰੂ ਨਾਨਕ ਪਾਤਸ਼ਾਹ ਦੇ ਨਾਮ ਜੋ ਹੈ ਉਹ ਦਰਜ ਹੈ। ਜੇ ਅੱਜ ਵੀ ਜੇ ਉੱਤੇ ਸਾਰਾ ਖੋਲਿਆ ਜਾਵੇ ਤਾਂ ਉੱਥੋਂ ਪਤਾ ਲੱਗੇਗਾ ਕਿ ਇਹ ਸਾਰਾ ਕੁਝ ਅਲੋਟ ਜੋ ਹੈ ਗੁਰੂ ਨਾਨਕ ਪਾਤਸ਼ਾਹ ਦੇ ਨਾਮ 'ਤੇ ਹੈ ਅਤੇ ਬੜੀ ਏਕੜ ਜ਼ਮੀਨ ਹੈ ਜੋ ਗੁਰੂ ਨਾਨਕ ਨਾਮ ਜੀ ਗੁਰੂ ਨਾਨਕ ਜੀ ਦੇ ਪਾਤਸ਼ਾਹ ਜੀ ਦੇ ਨਾਮ ਕੀਤੀ ਗਈ ਹੈ। ਕਹਿੰਦੇ ਨੇ ਇਛੋ ਕਾਰਨ ਰਾਏ ਕੋਈ ਵੀ ਤਲਵੰਡੀ ਤੋਂ ਨਨਕਾਣਾ ਬਣਿਆ, ਜਿੱਥੋਂ ਦੀ ਵਸੋਂ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਕਿਰਾਏਦਾਰ ਮੰਨਦੀ ਸੀ ਅਤੇ ਜਿੱਥੋਂ ਦੇ ਦਰਸ਼ਨ ਦੀਦਾਰ ਹਰ ਸਿੱਖ ਦੀ ਅਭਿਲਾਸ਼ਾ ਸੀ। ਪੰਥ ਪਾਸੋਂ ਵਿਛੜ ਗਿਆ ਮੁਸਲਮਾਨ ਰਾਏ ਬੁਲਾਰ ਦੀ ਵੰਸ਼ ਜੋ ਅਜੇ ਵੀ ਉੱਥੇ ਰਹਿੰਦੀ ਹੈ, ਉੱਥੋਂ ਦੀ ਪਾਵਨ ਮਿੱਟੀ ਦਾ ਉਵੇਂ ਹੀ ਸਤਿਕਾਰ ਕਰਦੀ ਹੈ, ਪਰ ਪੰਥ ਨੂੰ ਵੱਡਾ ਦਰਦ ਇਹ ਹੈ ਕਿ ਇਸ ਗੁਰੂ ਅਸਥਾਨ ਦੀ ਸੇਵਾ ਸੰਭਾਲਣ ਉਹ ਆਪ ਨਹੀਂ ਕਰ ਸਕਦੇ। ਬੇਸ਼ੱਕ ਉੱਥੋਂ ਦੀ ਸੇਵਾ ਸੰਭਾਲ ਜੋ ਰਾਏ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਇਹ ਜ਼ਮੀਨ ਕਰ ਦਿੱਤੀ ਸੀ, ਉਹਨਾਂ ਦੀ ਅੰਸ਼ ਵੰਸ਼ ਅਜੇ ਵੀ ਉੱਥੇ ਵਸਦੀ ਹੈ ਅਤੇ ਉੱਥੋਂ ਦੀ ਸੇਵਾ ਸੰਭਾਲ ਕਰਦੀ ਹੈ ਅਤੇ ਬੜਾ ਅਦਬ ਸਤਿਕਾਰ ਕਰਦੀ ਹੈ ਗੁਰੂ ਨਾਨਕ ਪਾਤਸ਼ਾਹ ਦਾ। ਪਰ ਸਾਧ ਜੋ ਸਿੱਖਾਂ ਕੋਲ ਤੇ ਘੁਸ ਗਿਆ ਨਾ, ਉਹ ਸੇਵਾ ਸੰਭਾਲ ਇਹਨਾਂ ਨੂੰ ਨਸੀਬ ਉੱਥੋਂ ਦੀ ਨਹੀਂ ਹੋ ਸਕੀ। ਕੇਵਲ ਜਨਮ ਅਸਥਾਨ ਹੀ ਨਹੀਂ, ਨਨਕਾਣਾ ਸਾਹਿਬ ਵਿੱਚ ਸਤਿਗੁਰਾਂ ਦੀ ਪਾਵਨ ਛੂਹ ਪ੍ਰਾਪਤ ਹੋਰ ਗੁਰਦੁਆਰੇ ਵੀ ਮੌਜੂਦ ਹਨ। ਗੁਰਦੁਆਰਾ ਬਾਲ ਲੀਲਾ ਜਿੱਥੇ ਬਚਪਨ ਵਿੱਚ ਗੁਰੂ ਨਾਨਕ ਪਾਤਸ਼ਾਹ
ਬਾਬਾ ਆੜੀਆਂ ਨਾਲ ਖੇਡਿਆ ਕਰਦੇ ਸਨ। ਗੁਰਦੁਆਰਾ ਪੱਟੀ ਸਾਹਿਬ ਜਿੱਥੇ ਪਾਂਧੇ ਪਾਸ ਬੈਠ ਸਤਿਗੁਰਾਂ ਪੱਟੀ ਲਿਖੀ ਸੀ, ਗੁਰਦੁਆਰਾ ਮਾਲ ਜੀ ਸਾਹਿਬ ਜਿੱਥੇ ਬਾਬੇ ਗਾਈਆਂ ਮੱਝਾਂ ਜਾ ਰਹੀਆਂ ਸਨ, ਗੁਰਦੁਆਰਾ ਕਿਆਰਾ ਸਾਹਿਬ ਜਿੱਥੇ ਮਾਲ ਪਾਸੋਂ ਉਜੜਿਆ ਖੇਤ ਮੁੜ ਹਰਾ ਭਰਾ ਹੋਇਆ ਸੀ, ਗੁਰਦੁਆਰਾ ਸੱਚਾ ਸੌਦਾ ਜਿੱਥੇ ਬਾਬੇ ਨੇ ਭੁੱਖੇ ਸੰਤਾਂ ਨੂੰ ਲੰਗਰ ਛਕਾਉਣ ਦਾ ਸੱਚ ਵਣਜ ਕੀਤਾ ਸੀ, ਖਰਾ ਸੌਦਾ ਜਿਸਨੂੰ ਆਪਾਂ ਆਖਦੇ ਹਾਂ, ਗੁਰਦੁਆਰਾ ਤੰਬੂ ਸਾਹਿਬ ਜਿੱਥੇ ਪਿਤਾ ਦੇ ਰੋਸ ਤੋਂ ਡਰਦਿਆਂ ਬਾਬਾ ਲੁਕ ਕੇ ਜਾ ਬੈਠੇ ਸਨ, ਗੁਰਦੁਆਰਾ ਛੇਵੀਂ ਪਾਤਸ਼ਾਹੀ ਜਿੱਥੇ ਕਸ਼ਮੀਰ ਤੋਂ ਪਰਤਦਿਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਕਾਮ ਕੀਤਾ। ਅੱਜ ਕੱਲ੍ਹ ਦੀ ਹੀ ਗੱਲ ਸੀ ਕਿ ਇਹਨਾਂ ਗੁਰੂ ਅਸਥਾਨਾਂ ਦੇ ਕਾਬਜ਼ ਅਤੇ ਅਦਬ ਮਹੰਤ ਨਰੈਣੋ ਪਾਸੋਂ ਇਹਨਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਹੱਕ ਜੋ ਹੈ ਪੰਥ ਨੇ ਜਾਨਾ ਖੋਲ੍ਹ ਕੇ ਲਿਆ ਸੀ। ਭਾਈ ਲਕਸ਼ਮਣ ਸਿੰਘ, ਦਲੀਪ ਸਿੰਘ ਅਤੇ ਉਹਨਾਂ ਦੇ ਸਾਥੀ ਸ਼ਹੀਦਾਂ ਦੀ ਕਾਲ ਪੰਥਕ ਸਮ੍ਰਿਤੀ ਵਿੱਚ ਅਜੇ ਤਾਜ਼ਾ ਸੀ। ਝੰਡਾ ਨਾਲ ਬੰਨ ਕੇ ਇਹਨਾਂ ਸ਼ਾਂਤਮਈ ਸਿੰਘਾਂ ਨੂੰ ਸਾੜਿਆ ਜਾਣਾ, ਅਜੇ ਤੱਕ ਪੰਥ ਦੇ ਸੀਨੇ ਦਾ ਰਿਸ਼ਤਾ ਜੋ ਨਸੂਰ ਸੀ, ਸ਼ਹੀਦਾਂ ਦਾ ਇਹ ਅਸਥਾਨ ਵੀ ਪੰਥ ਤੋਂ ਨਿਖੜ ਗਿਆ। ਕੇਵਲ ਨਨਕਾਣਾ ਸਾਹਿਬ ਤੋਂ ਹੀ ਨਹੀਂ, ਹੋਰ ਵੀ ਅਨੇਕਾਂ ਥਾਵਾਂ 'ਤੇ ਗੁਰਦੁਆਰਾ ਅਸਥਾਨਾਂ ਤੋਂ ਪੰਥ ਵਾਂਝਿਆ ਹੋ ਗਿਆ। ਹਸਨ ਅਬਦਾਲ ਦਾ ਗੁਰਦੁਆਰਾ ਪੰਜਾ ਸਾਹਿਬ ਦੀ ਪੰਥ ਕੋਲੋਂ ਖੁੱਸ ਗਿਆ। ਇੱਥੇ ਬਾਬੇ ਨੇ ਬਲੀ ਕੰਧਾਰੀ ਦਾ ਅਹੰਕਾਰ ਤੋੜਿਆ ਅਤੇ ਬਾਬੇ ਦੀ ਮਿਹਰ ਨਾਲ ਟੁੱਟਿਆ ਸੋਮਾ ਉੱਥੇ ਅਜੇ ਵੀ ਵਸਦਾ ਹੈ। ਉੱਥੇ ਹੀ ਸਿੱਖਾਂ ਨੇ ਕੈਦ ਹੋਏ ਗੁਰਸਿੱਖਾਂ ਨੂੰ ਲੰਗਰ ਛਕਾਉਣ ਹਿੱਤ ਆਪਣੀਆਂ ਛਾਤੀਆਂ ਉੱਤੋਂ ਰੇਲ ਗੱਡੀ ਜੋ ਹੈ ਉਹ ਲਗਵਾਈ ਸੀ। ਯਾਨੀ ਜ਼ੁਲਮ ਤਸੀਏ ਤਾਂ ਇਸ ਕੌਮ ਨੇ ਬੜੇ ਜ਼ਰੇ ਨੇ, ਜਿਹਦੀ ਕੋਈ ਹੱਦ ਹੀ ਨਹੀਂ ਹੈ। ਬੜੇ ਸਥਾਨ, ਪਵਿੱਤਰ ਸਥਾਨ ਜਿੱਥੇ ਸੱਸ ਵਜੋ, ਜਿਵੇਂ ਹੁਣੇ ਜ਼ਿਕਰ ਆਇਆ, ਜਿੱਥੇ ਬਲੀ ਕੰਧਾਰੀ ਦਾ ਅਹੰਕਾਰ ਤੋੜਿਆ। ਗੁਰੂ ਨਾਨਕ ਪਾਤਸ਼ਾਹ ਜਦੋਂ ਇੱਥੇ ਪਹੁੰਚੇ ਸਨ, ਭਾਈ ਮਰਦਾਨਾ ਜੀ ਨੇ ਕਿਹਾ ਸੀ, ਮੈਨੂੰ ਬੜੀ ਪਿਆਸ ਲੱਗੀ ਹੈ ਬਾਬਾ ਜੀ, ਦੂਰ ਦੂਰ ਤੱਕ ਪਾਣੀ ਨਹੀਂ ਸੀ। ਅਤੇ ਉੱਥੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਉਹ ਸਾਹਮਣੇ ਪਹਾੜੀ 'ਤੇ ਜੋ ਹੈ ਉੱਥੇ ਪਾਣੀ ਦਾ ਕੁੰਡ ਹੈ, ਉੱਥੇ ਜਾ ਕੇ ਪਾਣੀ ਪੀ ਲਓ। ਹੁਣ ਸਾਸੀਓ, ਪਾਣੀ ਦਾ ਕੁੰਡ ਜਿਹੜਾ ਸੰਗ੍ਰਹਿ ਕਰਨ ਵਾਲਾ, ਉਹ ਬਲੀ ਕੰਧਾਰੀ ਸੀ, ਪਰ ਬੜਾ ਅਹੰਕਾਰੀ ਸੀ। ਬਲੀ ਕੰਧਾਰੀ ਦਾ ਅਹੰਕਾਰ ਗੁਰੂ ਨਾਨਕ ਪਾਤਸ਼ਾਹ ਨੇ ਤੋੜਿਆ ਹੈ। ਅਤੇ ਸਾਸੰਗ ਜੋ ਉੱਥੇ ਜਦੋਂ ਭਾਈ ਮਰਦਾਨਾ ਜੀ ਪਹੁੰਚਦੇ ਨੇ ਨਾ, ਅਤੇ ਭਾਈ ਮਰਦਾਨਾ ਜੀ ਨੇ ਕਿਹਾ, ਮੈਨੂੰ ਬੜੀ ਪਿਆਸ ਲੱਗੀ ਹੈ, ਤ੍ਰੇਹ ਲੱਗੀ ਹੈ, ਪਾਣੀ ਪਿਆ ਦਿਓ। ਤਾਂ ਉਸਨੇ ਕਿਹਾ ਵੀ ਤੂੰ ਕਿਸ ਦਾ ਸਾਥ ਕਰਦਾ ਹੈ, ਕਾਫਰ ਮੰਨਿਆ ਜਾਂਦਾ ਸੀ, ਹੈ ਨਾ, ਅਤੇ ਕਿਹਾ ਕਿ ਜਾ ਉਸੇ ਕੋਲ ਪਾਣੀ ਮੰਗ ਲੈ, ਯਾਨੀ ਬਾਬੇ ਨਾਨਕ ਕੋਲ ਪਾਣੀ ਮੰਗ ਲੈ, ਇੱਥੇ ਕਿਉਂ ਆਇਆ ਹੈ। ਗੁੱਸਾ ਕਰਕੇ ਵਾਪਸ ਭੇਜ ਦਿੱਤਾ ਹੈ। ਜਦੋਂ ਭਾਈ ਮਰਦਾਨਾ ਜੀ ਵਾਪਸ ਥੱਲੇ ਆਉਂਦੇ ਨੇ, ਹੁਣ ਬੰਦੇ ਨੂੰ ਪਿਆਸ ਲੱਗੀ ਹੋਵੇ ਅਤੇ ਪਹਾੜੀ 'ਤੇ ਚੜ੍ਹਨਾ ਪਵੇ ਅਤੇ ਫਿਰ ਵੀ ਪਾਣੀ ਨਸੀਬ ਨਾ ਹੋਵੇ, ਕੀ ਹਾਲਤ ਹੁੰਦੀ ਹੈ। ਬਾਬੇ ਨਾਨਕ ਨੇ ਕਿਹਾ ਕਿ ਇੱਕ ਵਾਰੀ ਫਿਰ ਜਾਓ ਭਾਈ ਮਰਦਾਨਾ ਜੀ, ਮਿਲੇਗਾ ਪਾਣੀ। ਕਹਿੰਦੇ ਦੂਜੀ ਵਾਰੀ ਹਿੰਮਤ ਕਰਕੇ ਗਏ, ਫਿਰ ਉਸੇ ਤਰ੍ਹਾਂ ਬਹੁਤ ਦੁਤਕਾਰਿਆ, ਬਹੁਤ ਕੋੜੇ ਵਚਨ ਬੋਲੇ ਅਤੇ ਫਿਰ ਭਾਈ ਮਰਦਾਨਾ ਜੀ ਥੱਲੇ ਆ ਗਏ। ਬਾਬਾ ਨਾਨਕ, ਹੁਣ ਮੈਨੂੰ ਨਾ ਕਹਿਣਾ, ਹੁਣ ਮੇਰੀ ਹਿੰਮਤ ਹੀ ਨਹੀਂ ਹੈ, ਮੈਂ ਉੱਤੇ ਜਾਵਾਂ। ਗੁਰੂ ਨਾਨਕ ਪਾਤਸ਼ਾਹ ਆਖਿਆ, ਭਾਈ ਮਰਦਾਨਾ ਜੀ ਇੱਕ ਵਾਰ ਫਿਰ ਜਾ। ਕਹਿਣਾ ਮੰਨ ਕੇ ਹੁਕਮ ਦੀ ਪਾਲਣਾ ਕਰਦੇ ਹੋਏ ਭਾਈ ਮਰਦਾਨਾ ਜੀ ਔਖੇ ਸੋਖੇ ਪਹਾੜੀ 'ਤੇ ਚੜ੍ਹੇ ਅਤੇ ਉਸ ਨੇ ਕੀ ਕੀਤਾ, ਬਲੀ ਕੰਧਾਰੀ ਨੇ ਪਹਾੜੀ ਹੀ ਰੇੜ ਦਿੱਤੀ। ਯਾਨੀ ਬਾਬੇ ਨਾਨਕ ਦੇ ਭਾਈ ਮਰਦਾਨਾ ਜੀ ਵੀ ਰੁਕ ਜਾਣ ਅਤੇ ਬਾਬੇ ਨਾਨਕ ਦੇ ਵੀ ਇਹ ਪਹਾੜੀ ਜਾ ਡਿੱਗੇ। ਅਤੇ ਜਦੋਂ ਇਤਨੇ ਕ੍ਰੋਧ ਦੇ ਵਿੱਚ ਪਹਾੜੀ ਸੁੱਟੀ ਤਾਂ ਬਾਬੇ ਨਾਨਕ ਨੇ ਪੰਜਾ ਲਾ ਲਿਆ। ਪੰਜਾ ਸਾਹਿਬ ਗੁਰਦੁਆਰਾ ਉੱਥੇ ਸ਼ੋਭਿਤ ਹੈ। ਅਤੇ ਸਾਧ ਸੰਗਤ ਜੀ, ਉਹ ਪੰਜਾ ਲਗਾਇਆ, ਉਹ ਪਹਾੜੀ ਉੱਥੇ ਦੀ ਉੱਥੇ ਰੁਕ ਗਈ।
ਅਤੇ ਸੱਸ ਨੇ ਉੱਥੇ ਪੰਜਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਨਾਲ ਹੀ ਉਸਦਾ ਸਾਰਾ ਪਾਣੀ ਜਿਹੜਾ ਹੈ ਵਹਿ ਕੇ ਥੱਲੇ ਆ ਜਾਂਦਾ ਹੈ, ਉਸਦੇ ਕ੍ਰੋਧ ਦੀ ਕੋਈ ਸੀਮਾ ਨਹੀਂ ਰਹਿੰਦੀ। ਅਤੇ ਜਦੋਂ ਸੱਸ ਜੀ ਥੱਲੇ ਆਉਂਦਾ ਹੈ ਅਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਇੱਕ ਸੋਮਾ ਕੱਢਿਆ ਪਾਣੀ ਦਾ, ਉਹ ਪਾਣੀ ਅੱਜ ਵੀ ਹੈ, ਉਹ ਸੋਮਾ ਅੱਜ ਵੀ ਮੌਜੂਦ ਹੈ। ਕਹਿਣ ਤੋਂ ਬਰਾਦ ਬਾਬੇ ਨਾਨਕ ਨੇ ਬੜੇ ਪਿਆਰ ਦੇ ਨਾਲ ਉਹਨਾਂ ਅਹੰਕਾਰੀਆਂ ਦੇ ਅਹੰਕਾਰ ਬਲੀਆਂ ਦੇ ਵੱਲ ਛਲੀਆਂ ਦੇ ਛਲ ਕੱਢੇ, ਅਤੇ ਬਾਬੇ ਨਾਨਕ ਨੇ ਉਸ ਬਲੀ ਗੰਧਾਰੀ ਦਾ ਵੱਲ ਵੀ ਕੱਢਿਆ। ਅਹੰਕਾਰ ਕਰਕੇ ਅੜ ਕੇ ਜੋ ਆਇਆ ਹੈ ਉਹ ਕਦੇ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਠਹਿਰ ਨਹੀਂ ਸਕਿਆ। ਬੇਸ਼ੱਕ ਉਸਦੇ ਕੋਲ ਜੋ ਵੀ ਕੁਛ ਸੀ, ਪਰ ਗੁਰੂ ਨਾਨਕ ਪਾਤਸ਼ਾਹ ਨੇ ਬੜੇ ਸੁੰਦਰ ਅਤੇ ਬੜੇ ਪਿਆਰੇ ਅੰਦਾਜ਼ ਨਾਲ ਉਹਨੂੰ ਸਮਝਾਇਆ। ਅਤੇ ਫਿਰ ਸਤਸੰਗ ਜੀ ਕਿਸੇ ਨੂੰ ਸਮਝ ਆ ਗਈ ਹੈ, ਲਗਭਗ ਤਾਂ ਆ ਹੀ ਗਈ ਹੈ ਸਭ, ਜਿਸਨੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਦੀਦਾਰ ਕੀਤੇ ਨੇ। ਅਤੇ ਅੱਜ ਵੀ ਜੋ ਸੱਚੇ ਅਰਥਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ ਵਿੱਚੋਂ ਬਾਬੇ ਨਾਨਕ ਦੇ ਦੀਦਾਰ ਕਰਦੇ ਨੇ ਨਾ, ਉਹਦੇ ਸਾਰੇ ਵਹਿਮ ਭਰਮ ਜਿਹੜੇ ਮਿਟ ਜਾਂਦੇ ਨੇ। ਜੇ ਨਹੀਂ ਮਿੱਟੇ, ਅਜੇ ਵੀ ਉਹ ਕਰਮ ਕਾਂਡੀ ਹੈ, ਅਜੇ ਵੀ ਉਹ ਵਹਿਮਾਂ ਭਰਮਾਂ ਵਿੱਚ ਭਟਕਿਆ ਹੋਇਆ ਹੈ, ਤਾਂ ਇਸਦਾ ਸਪਸ਼ਟ ਅਰਥ ਇਹੋ ਹੈ ਕਿ ਉਸਨੇ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਸ਼ਰਧਾ ਨਾਲ ਅਜੇ ਪੜ੍ਹਿਆ ਹੀ ਨਹੀਂ ਹੈ। ਨਹੀਂ ਤਾਂ ਯਕੀਨਨ ਜੋ ਹੈ ਉਸਦੇ ਸਾਰੇ ਵਹਿਮ ਭਰਮ ਭ੍ਰਾਂਤੀਆਂ ਦੂਰ ਹੋ ਜਾਂਦੀਆਂ, ਉਹ ਕਰਮ ਕਾਂਡੀ ਨਾ ਰਹਿੰਦਾ, ਉਹ ਇੱਕ 'ਤੇ ਵਿਸ਼ਵਾਸ ਕਰਨ ਲੱਗ ਜਾਂਦਾ। ਗੁਰੂ ਪਾਤਸ਼ਾਹ ਦਾ ਤਾਂ ਸਪਸ਼ਟ ਫੈਸਲਾ, ਗਾਵੀਏ ਸੁਣੀਏ ਮਨ ਰੱਖੀਏ ਪਾਓ, ਦੁੱਖ ਪਰ ਹਰ ਸੁੱਖ ਕਰ ਲੈ ਜਾਏ। ਜੇ ਅੰਤਰ ਆਤਮੇ ਸੁੱਖ ਚਾਹੀਦਾ, ਸਕੂਨ ਚਾਹੀਦਾ, ਸ਼ਾਂਤੀ ਚਾਹੀਦੀ ਹੈ, ਤਾਂ ਇਸ ਪਾਵਨ ਬਾਣੀ ਨੂੰ ਪੜ੍ਹੀਏ, ਸੁਣੀਏ, ਵਿਚਾਰੀਏ ਅਤੇ ਗੁਣੀਏ। ਜਦੋਂ ਸੱਚੇ ਅਰਥਾਂ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਹ ਤੁਰਦੀ ਬਾਣੀ ਹੈ, ਕੋਈ ਐਵੇਂ ਕਿਸੇ ਦੀ ਉਚਾਰਨ ਕੀਤੀ ਹੋਈ ਨਹੀਂ ਹੈ, ਇਹ ਤੁਰ ਕੇ ਸੱਚੀ ਬਾਣੀ ਹੈ, ਇਲਾਹੀ ਬਾਣੀ ਹੈ, ਅੰਮ੍ਰਿਤਮਈ ਬਾਣੀ ਹੈ। ਅਤੇ ਜਿਸਦੇ ਹਿਰਦੇ ਘਰ ਵਿੱਚ ਵੱਸ ਜਾਂਦੀ ਹੈ, ਕਿਰਕਾ ਇੱਕ ਜਿਸ ਜੇ ਵਸਾਵੇ ਤਾਂ ਕਿ ਮਹਿਮਾ ਗਣੀ ਨਾ ਆਵੇ, ਉਹਦੀ ਮਹਿਮਾ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਵਾਹਿਗੁਰੂ ਮਿਹਰ ਕਰੇ, ਬਖਸ਼ਿਸ਼ ਕਰੇ, ਸਾਡਾ ਵੀ ਯਕੀਨ, ਸਾਡਾ ਵੀ ਵਿਸ਼ਵਾਸ ਇਸ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ 'ਤੇ ਦ੍ਰਿੜ ਹੋਵੇ, ਅਤੇ ਅਸੀਂ ਵੀ ਸਾਰੇ ਹਰ ਤਰ੍ਹਾਂ ਦੇ ਵਹਿਮਾਂ ਭਰਮਾਂ ਕਰਮ ਕਾਂਡਾਂ ਤੋਂ ਬਚ ਕੇ ਇੱਕ ਦਿਨ ਲੜ ਲੱਗ ਜਾਈਏ। ਇੱਕ ਉੱਪਰ ਜਿਸ ਜਗ ਕੀ ਆਸਾ, ਜਿਸ ਕੀ ਕੱਢੀ ਹੈ ਚਮਕੀ ਪਾਸਾ, ਉਸਦੇ ਦੁੱਖ ਦਰਿਦਰ ਤੱਕ ਹੀ ਜਮ੍ਹਾਂ ਦੀ ਫਾਈ ਕੱਢੀ ਜਾਣੀ ਹੈ। ਵਾਹਿਗੁਰੂ ਸਾਰਿਆਂ 'ਤੇ ਰਹਿਮਤਾ ਕਰੇ, ਬਖਸ਼ਿਸ਼ਾਂ ਕਰੇ, ਕੋਈ ਕਣੀ ਪਿਆਰ ਦੀ, ਹਰੀਮੇ ਦੀ, ਇੱਕ ਦੇ ਵਿਸ਼ਵਾਸ ਅਤੇ ਭਰੋਸੇ ਦੀ ਸਾਡੀਆਂ ਵੀ ਝੋਲੀਆਂ ਵਿੱਚ ਪੈ ਜਾਵੇ। ਜਿਸ ਸਦਕੇ ਇਹ ਲੋਕ ਸੁਖੀਏ, ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭੂ ਆਪੇ ਮੇਰੀ ਵਿਵਸਥਾ ਬਣ ਸਕੀਏ। ਭੁੱਲਣਾ ਚੁੱਕਣਾ ਦੇਖੀ ਮਾਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।